हाँ जी वेलकम जी, आप सब का पंजाबी म्यूजिक चैनल के उत्ते सब वीर भैनों का बजुर्गों का बहुत बहुत स्वागत है जी। लैके हाजिर है 14 मई दी नवी ताज़ी अपडेट्स, तो शुरू कर दें अज्जी अपडेट। सब तो पहले गल करते हैं जी अज्ज दी केसिस दी। पिछले 24 घंटे 38,507 केस नवा आया, 115 लोगों की जान गई, तो तकरीबन 50,000 बंदा जिहड़ा है जी ठीक होया। तो इस तों अलावा जिहड़े तंपोनी जिहड़े है जी 2,65,000 जिहड़ा टैसट किया गया। इस तो बाद कई पर मैसेज आया से एक वीर का, पूछ रहे भाई जो तंपोनी है ये हर रोज़ जे एक बराबर क्यों नहीं करते। सो जो तंपोनी होंगे जो टैसट होंगे ये सरकार नहीं करती हैगी, ये आप लोग जोड़े है आप ही अपने लोग जो करवा जाते हैं। सो किसी दिन लोग ज़्यादा जाते हैं करवा, किसी दिन लोग जोड़े नहीं जाते करवा। सो डिपेंड करता भी किन्ने लोग जोड़े जा रहे तंपोनी अपने करवा। तो इस तों अलावा जी तस्सो की पोस्ट जी है जी 14.5% आ। जी मेन इंपोर्टेंट जी चीज़ देखने वाली होंगी है जी होंगी है जो बंदा ठीक कि हो रहा हर रोज़। तो इस वक्त जो हम अपनी एक्टिविटी केसिस की गिनती की गल करिए, तो इन्हों की गिनती जी 10,07,000 चलती पई आ। पिछले कुछ हफ्ते पहले 12 लाख की सी, तो गिनती घट रही है हूँ। इस तो बाद चलते हैं जी अगली अपडेट के वाल। मिलान के जी अच्छी घटना वापरी है अज रात तकरीबन 3:30 बजे का टाइम सेगा, जिस वक्त जी मिलान का इलाका पैंदा है दूका द वास्ता। इस प्यासे के जोड़े अजय 3 जड़िया कुड़ियां सी, उम्र तकरीबन 19 साल की सी, तो रात के 3:30 बजे ही जी बस का जो वेट कर रही से अपने घर में जाने लिए, क्योंकि एक कितने फैसला वगैरह अपना जोड़ा कर गई सी। उस तो बाद जो घर जा रहा है तो रास्ते 33 साल का जोड़ा अलजेरिया का जो बंदा है जी, जोड़ा कि इन्हों को आता है, तो इन्हों के नाल जी वायलेंस करनी स्टार्ट करता। उस तो अपना पिछा छुड़ाने वास्ते जोड़े है जी इन्होंने बस जी लाइन से बस के चढ़ गई, पर बस के जोड़ा बंदा है जो भी जोड़ा इन्हें नाल ही चढ़ गया। तो उस वक्त ये अंदर जो तंग कर रहा है जो बस ड्राइवर है उन्हें इस गल नोटिस कर लिया, तो उन्हें उसी वक्त पुलिस ने जो फोन कर दिता, तो पुलिस ने जी बस से ब्लॉक कर ली। तो उस तो बाद पुलिस के वालों जो सारा कुछ दसया गया कुड़ियां ने दसिया पुलिस को, तो जो 33 साल का बंदा से अलजेरिया का इररेगुलर बंदा है, ये कोल कागज पत्र नहीं थे, इस तो पहला ये उत्ते कई आरोप लगे थे। तो इस तो बाद पुलिस ने जरा सीधा जरा अरैसट कर लिया। इस तो बाद चलते हैं नैक्सट अपडेट के वाल। इंडिया के वास्ते जोड़ा अज एक बयान आया आ, जोड़ा एक दुनिया का ग्रुप है G7 ग्रुप जो काफ़ी बड़ा आ। इस ग्रुप के जोड़े एग्रीकल्चर के जोड़े मिनिस्टर आ उन्होंने इंडिया जोड़ा आ क्रिटिसाइज़ किया, क्योंकि इंडिया के जी पिछले कुछ दिनों काफ़ी ज़्यादा गर्मी पई आ, जिद करके इंडियन गौरमेंट ने जी कणक आ जी ग्रानो होंगी एक्सपोर्ट जोड़ा करने के उत्ते जी रोक लगाती है, भी असी कणक जी अपनी है ग्रानो आ बाहर नहीं भेजनी है, किसी होर कंट्री एक्सपोर्ट असं जो नहीं करना, क्योंकि गर्मी जी ज़्यादा जी इंडिया दिख रही है आने वाले समय के। पर ये उत्ते जो G7 ग्रुप ने बयान दिता है वह कह रहा भी इस काम के नाल जेकर बाहर एक्सपोर्ट नहीं करूगी जी मार्केट है रुक जानी है, क्योंकि पहला ही यूक्रेन के करके लोगों के खाने पीने की तंगी जी आ रही है, हम जेकर इंडिया भी एक्सपोर्ट करना बंद करेगा तो इस साल जी मार्केट है एक बंद हो जानी इंटरनेशनल, जिद करके बहुत नैगेटिव इफेक्ट जो दुनिया उत्ते भी पैना, इंडिया से भी असर होना, इंडिया के जो किसान है उन्होंने उत्ते भी असर पैना। तो उन्होंने दसिया भी तुम जे G7 ग्रुप का मैंब G20 ग्रुप का मैंबर है इंडिया, तो असी उन्होंने जोड़ा आई मतलब इंडिया भी असी कॉल कर रहे हैं दोबारा भी तुम अपनी जी रिस्पोंसीबिलिटी चको सीधी जी बनती है। इस तो बाद जी गल करते हैं अगली अपडेट जी उत्थे मिनिस्टर लावरोव रशिया के उन्होंने वालों एक बयान आया, वो कह रहा भी जी जिन्हें भी वैसट कंट्रीज़ इन्होंने साढ़े नाल जी पूरी जी वार स्टार्ट की लड़ाई स्टार्ट की एक हाइब्रिड जी लड़ाई है स्टार्ट की है, तो असी हूँ जो आने वाला फ्यूचर आ उसके बारे कुछ भी कह नहीं सकते, पर असं इन्ना जरूर कहने भी जोड़ा असर होना है जो सारे कंट्री के उत्ते होना है, तो सारियां ही जो जो भी है रिजल्ट भुगतना पैना। इस तो बाद गल करते हैं जी एक होर अपडेट की। एक अमेरिका दे विच एक जड़ा इस वक्त जो एक कह सकते प्रोसैस स्टार्ट होया जिहदा नाम जड़ा जी ग्रेट रेजिग्नेशन जड़ा रखा गया, तो ये जड़ा पूरा तो पूरा जड़ा कह सकते आपां एक टाइटल जड़ा आ हुण इटली विच भी जड़ा आ गया, तो होर कंट्रियां विच भी जड़ा ये चले गया, खास करके वेनेतो जी स्टेट आ इहदे विच बहुत लोगों ने जड़ा आ इस जड़ा टाइटल नूं जड़ा आ अपना लिया आ, क्योंकि वेनेतो स्टेट दे विच बहुत वड्डे लैवल दे उत्ते जड़े आ हजारां दे विच जिहड़े लोग जिहड़े हैगे आ जिहड़े कि कम्म ते करदे सीगे उन्होंने अपनी जिहड़ी कम्म दी जिहड़ी पोस्ट जिहड़ी आ उह जिहड़ी छड्ड दित्ती है, ते अपना फ्यूचर दे वास्ते अपना फ्यूचर वधिया करन दे वास्ते उह होर कुछ जिहड़ा सोच रहे आ, क्योंकि जिहड़े लोगों दा इस वक्त जिहड़ा नवां जिहड़ा ऑब्जेक्टिव जिहड़ा बन रहा उह इह है वी लोग जिहड़े डाउन शिफ्टिंग तां नहीं करना चाहुंदे, बट इहदा मतलब इह नहीं हैगा वी लोग हुण कम्म घटाउणा चाहुंदे आ ते सैलरी भी घट लैणा चाहुंदे आ, मतलब उहनां दा इह है वी अपनी लाइफ ते अपने काम नूं जिहड़ा इक बराबर ते रखणा। तो जेकर नंबर की गल करिए तो जनवरी तो लैके अप्रैल तक जो 4 महीने इन्होंने विनतो स्टेट के 66,300 लोगों ने अपना काम जोड़ा छड़िया,
ਤੇ ਇਸ ਤੋਂ ਇਲਾਵਾ ਜਿਹੜੇ ਇੱਥੇ ਦੇ ਮਿਨਿਸਟਰ ਆ ਜਿਹਨਾਂ ਦਾ ਬਿਆਨ ਆ ਉਹ ਕਹਿ ਰਹੇ ਆ ਵੀ ਪਾਸਟ ਦੇ ਵਿੱਚ ਜਿਹੜਾ ਆ ਇੱਕ ਜਿਹੜਾ ਕੰਮ ਚੱਲਦਾ ਸੀ ਦੁਨੀਆ ਵਿੱਚ ਵੀ ਜੇਕਰ ਕੋਈ ਕੰਮ ਜਿਹੜਾ ਭਾਰਾ ਆ ਜਾਂ ਸਟ੍ਰੈਸ ਵਾਲਾ ਕੰਮ ਹੈ ਤਾਂ ਉੱਥੇ ਜਿਹੜੇ ਪੈਸੇ ਜ਼ਿਆਦਾ ਦਿੰਦੇ ਸੀਗੇ ਪਰ ਹੁਣ ਲੋਕ ਪੈਸੇ ਜ਼ਿਆਦਾ ਨਹੀਂ ਮੰਗ ਰਹੇ ਹੁਣ ਲੋਕ ਮੰਗ ਰਹੇ ਵੀ ਸਾਨੂੰ ਕੰਮ ਜਿਹੜਾ ਆ ਇਸ ਹਿਸਾਬ ਦਾ ਮਿਲੇ ਵੀ ਸਾਨੂੰ ਜਿਹੜੀ ਆ ਬਹੁਤੀ ਜ਼ਿਆਦਾ ਥਕਾਵਟ ਨਾ ਹੋਵੇ ਬਹੁਤ ਸਾਨੂੰ ਸਟ੍ਰੈਸ ਨਾ ਹੋਵੇ ਕੰਮ ਦੇ ਉੱਤੇ ਅਤੇ ਇਸ ਦੇ ਨਾਲ ਜਿਹੜਾ ਇੱਕ ਦੁਨੀਆ ਦੇ ਵਿੱਚ ਜਿਹੜਾ ਇੱਕ ਨਵੀਂ ਜਿਹੜੀ ਰੈਵੋਲਿਊਸ਼ਨ ਜਿਹੜੀ ਆ ਸਕਦੀ ਹੈ ਜਿਸ ਹਿਸਾਬ ਦੇ ਨਾਲ ਲੋਕ ਆਪਣਾ ਕੰਮ ਛੱਡ ਕੇ ਹੋਰ ਪਾਸੇ ਜਿਹੜੇ ਸ਼ਿਫਟ ਹੋ ਰਹੇ ਆ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੀ ਅਗਲੀ ਅਪਡੇਟ ਦੀ। ਕੱਲ੍ਹ ਨੂੰ ਹੈਗਾ 15 ਮਈ ਦੀ ਡੇਟ ਆ ਜੀ ਅਤੇ ਕੱਲ੍ਹ ਨੂੰ ਮਿਲਾਨ ਦੇ ਵਿੱਚ ਜਿਹੜੀ ਆ ਸਤਰਾ ਮਿਲਾਨ ਨੂੰ ਆ ਅਤੇ ਸਤਰਾ ਮਿਲਾਨ ਨੂੰ ਇੱਕ ਦੌੜ ਦਾ ਨਾਮ ਆ ਅਤੇ 10 ਤੋਂ 5 ਕਿਲੋਮੀਟਰ ਦੀ ਜਿਹੜੀ ਦੌੜ ਹੈ ਅਤੇ ਇਹਦੇ ਵਿੱਚ 50,000 ਜਿਹੜੇ ਲੋਕਾਂ ਨੇ ਜਿਹੜਾ ਹਿੱਸਾ ਲੈਣਾ ਆ ਅਤੇ ਕੱਲ੍ਹ ਨੂੰ ਜਿਹੜੇ ਮਿਲਾਨ ਦੇ ਵਿੱਚ ਟ੍ਰੈਫਿਕ ਜਿਹੜਾ ਆ ਬੰਦ ਕੀਤਾ ਜਾਣਾ ਟਰੱਕ ਜਿਹੜੇ ਸਤਰਾ ਦੇ ਹੋਣੇ ਆ ਬੰਦ ਹੋਣੇ ਆ। ਅਤੇ ਇਸ ਤੋਂ ਇਲਾਵਾ ਜੀ ਕੱਲ੍ਹ ਨੂੰ ਜਿਹੜੀ ਆ ਸ਼ੋਪ ਐਰੋ ਵੀ ਆ ਟ੍ਰੇਨ ਨੌਰਥ ਵਾਲਿਆਂ ਦੀ ਤੁਹਾਨੂੰ ਆਪਾਂ ਜਿਹੜੀ ਕੱਲ੍ਹ ਵਾਲੀ ਵੀਡੀਓ ਸੀ ਸਾਡੀ ਉਹਦੇ ਵਿੱਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਆਪਾਂ ਦੇ ਦਿੱਤੀ ਸੀਗੀ ਅਤੇ ਤੁਸੀਂ ਜੇ ਨਹੀਂ ਦੇਖੀ ਕੱਲ੍ਹ ਵਾਲੀ ਵੀਡੀਓ ਸਾਡੀ ਦੇਖ ਲਈਓ ਜਾ ਕੇ ਸਤਰਾ ਦੇ ਵਿੱਚ ਜਿਹੜੀ ਸ਼ੋਪ ਐਰੋ ਆ ਉੱਥੋਂ ਟ੍ਰੇਨਾਂ ਜਿਹੜੀਆਂ ਆ ਬੰਦ ਆ ਕੱਲ੍ਹ ਨੂੰ ਅਤੇ ਗਰੰਟੀ ਦਾ ਵੀ ਜਿਹੜਾ ਕੋਈ ਵੀ ਜਿਹੜਾ ਹੈ ਨਹੀਂ ਗਾ। ਅਤੇ ਟ੍ਰੇਨ ਨੌਰਥ ਵਾਲਿਆਂ ਦਾ ਵੀ ਜਿਹੜਾ ਮੈਸੇਜ ਹੈ ਉਹ ਕਹਿ ਰਹੇ ਵੀ ਕੱਲ੍ਹ ਦੀਆਂ ਬੱਸ ਟਿਕਟਾਂ ਜਿਹੜੀਆਂ ਤੁਸੀਂ ਕੋਈ ਆਪਣੀ ਪ੍ਰੀ ਬੁਕਿੰਗ ਜਾਂ ਟਿਕਟਾਂ ਖਰੀਦੀਓ ਨਾ। ਅਤੇ ਖੁਦ ਕੰਪਨੀ ਵੱਲੋਂ ਦੱਸਿਆ ਗਿਆ ਵੀ ਤੁਸੀਂ ਕੱਲ੍ਹ ਨੂੰ ਜਿਹੜਾ ਆ ਜੀ ਸਫ਼ਰ ਕਰਨ ਦਾ ਟ੍ਰੇਨ ਦੇ ਵਿੱਚ ਨਾ ਸੋਚੀਓ ਕਿਉਂਕਿ ਕੱਲ੍ਹ ਨੂੰ ਜਿਹੜੇ ਆ ਸ਼ੋਪਰ ਵਾ ਅਤੇ ਗਰੰਟੀ ਜਿਹੜੀ ਆ ਕੋਈ ਨਹੀਂ ਹੈਗੀ ਵੀ ਟ੍ਰੇਨ ਚੱਲੇ ਜਾਂ ਨਾ ਚੱਲੇ। ਅਤੇ ਇਸ ਤੋਂ ਇਲਾਵਾ ਜਿਹੜੀਆਂ ਟ੍ਰੇਨਾਂ ਲੋਮਬਾਰਦੀਆ ਤੋਂ ਬਿਨਾਂ ਤੋਂ ਚੱਲਦੀਆਂ ਲੋਮਬਾਰਦੀਆ ਤੋਂ ਮੀਲੀ ਰੋਮਾਨੀਆ ਪੈਮੋਂਤੇ ਅਤੇ ਲਿਗੂਰੀਆ ਇਹਨਾਂ ਸਾਰੀਆਂ ਟ੍ਰੇਨਾਂ ਦੇ ਵਿੱਚ ਜਿਹੜੀ ਕੱਲ੍ਹ ਨੂੰ ਕੁਲੇਗਾ ਮੈਨੂੰ ਤੋਂ ਜਿਹੜੀ ਨਹੀਂ ਹੈਗੀ ਇਸ ਕਰਕੇ ਜਿਹੜੇ ਵੀ ਕਿਸੇ ਨੇ ਤੁਸੀਂ ਜਾਣਾ ਆ ਕਿਸੇ ਪਾਸੇ ਅਤੇ ਕੱਲ੍ਹ ਨੂੰ ਜਿਹੜਾ ਇਸ ਹਿਸਾਬ ਦੇ ਨਾਲ ਚੱਲਿਓ ਵੀ ਤੁਸੀਂ ਲੇਟ ਨਾ ਹੋ ਜਾਇਓ ਜਾਂ ਫਿਰ ਆਪਣਾ ਤੁਸੀਂ ਦੇਖ ਕੇ ਪ੍ਰੀ ਪਲੈਨ ਕਰਕੇ ਚੱਲਿਓ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇੱਕ ਹੋਰ ਅਪਡੇਟ ਜਿਹੜੇ ਲੇਨਾਤੀ ਏਅਰਪੋਰਟ ਪੈਂਦਾ ਆ ਮਿਲਾਨ ਦੇ ਵਿੱਚ ਇਹਦੇ ਵਿੱਚ ਅੱਜ ਜਿਹੜੀ ਹੈ ਜੀ ਕਿ ਫਲਾਈਟ ਚੱਲੀ ਹੈ ਅਤੇ ਫਲਾਈਟ ਜਿਹੜੀ ਹਾਲੇ ਕੁਛ ਕੁ ਟਾਈਮ ਪਹਿਲਾਂ ਜਿਹੜੀ ਆ ਮਿਲਾਨ ਲੇਨਾਤੀ ਤੋਂ ਇਹਨੇ ਪਾਲੇਰਮੋ ਨੂੰ ਜਾਣਾ ਸੀਗਾ ਅਤੇ ਜਿਸ ਵਕਤ ਇਹ ਜਾ ਰਹੀ ਸੀ ਫਲਾਈਟ ਤਾਂ ਹਾਲੇ ਉੱਡੀ ਹੈ ਅਤੇ ਉਸ ਵਕਤ ਜਿਹੜਾ ਟਾਵਰ ਕੰਟਰੋਲ ਟਾਵਰ ਹੁੰਦਾ ਉਹਨਾਂ ਨੇ ਜਿਹੜਾ ਦੇਖ ਲਿਆ ਵੀ ਜਹਾਜ਼ ਦੇ ਜਿਹੜੇ ਇੱਕ ਇੰਜਨ ਦੇ ਵਿੱਚ ਜਿਹੜੀ ਆ ਜੀ ਚੰਗਿਆੜੇ ਜਿਹੜੇ ਆ ਪੈ ਰਹੇ ਆ ਅਤੇ ਜਿਹੜੇ ਮੈਂਬਰ ਅੰਦਰ ਬੈਠੇ ਸੀ ਜਹਾਜ਼ ਦੇ ਉਹਨਾਂ ਨੇ ਵੀ ਦੇਖਿਆ ਵੀ ਮੋਟਰ ਜਿਹੜਾ ਸੱਜਾ ਜਿਹੜਾ ਇੰਜਣ ਆ ਜਿਹਦੇ ਵਿੱਚ ਜਿਹੜੀਆਂ ਚੰਗਿਆੜੇ ਪੈ ਰਹੇ ਅਤੇ ਉਸ ਤੋਂ ਬਾਅਦ ਜਿਹੜੇ ਜਹਾਜ਼ ਦਾ ਮੋਟਰ ਸੀਗੀ ਇੰਜਣ ਬੰਦ ਹੋ ਗਿਆ ਅਤੇ ਇੱਕ ਬਹੁਤ ਜਿਹੜੀ ਆ ਜ਼ਿਆਦਾ ਆਵਾਜ਼ ਆਈ ਉਹਦੇ ਵਿੱਚ ਖਰਾਬ ਹੋਣ ਦੀ ਅਤੇ ਪ੍ਰੋਬਲਮ ਇਹਦੇ ਵਿੱਚ ਇਹ ਸੀਗੀ ਵੀ ਇੱਕ ਜਿਹੜੀ ਚਿੜੀ ਸੀਗੀ ਜਿਹੜੀ ਇੰਜਣ ਦੇ ਵਿੱਚ ਚਲੀ ਗਈ ਅੰਦਰ ਅਤੇ ਉਸ ਤੋਂ ਬਾਅਦ ਕਿਉਂਕਿ ਜਿਹੜਾ ਪਾਇਲਟ ਸੀਗਾ ਜੀ ਪਾਇਲਟ ਨੇ ਪਹਿਲਾਂ ਕਿਹਾ ਵੀ ਅਸੀਂ ਜਾ ਸਕਦੇ ਹਾਂ ਸਾਰਾ ਜਿਹੜਾ ਪਿਸਤਾ ਸਾਫ਼ ਆ ਤਾਂ ਉਸ ਵਕਤ ਉਹਨੂੰ ਕਿਹਾ ਗਿਆ ਸੀ ਕਿ ਤੁਸੀਂ ਜਾ ਸਕਦੇ ਹਾਂ ਕੋਈ ਪ੍ਰੋਬਲਮ ਨਹੀਂ ਕੀਤੀ ਉਸ 'ਤੇ ਉੱਡਣ ਤੋਂ ਬਾਅਦ ਜਿਹੜਾ ਇਹ ਕੰਮ ਹੋ ਗਿਆ ਅਤੇ ਦੁਬਾਰਾ ਫਿਰ ਜਹਾਜ਼ ਦੀ ਲੈਂਡਿੰਗ ਕਰਾਈ ਗਈ ਸੇਫਲੀ ਅਤੇ ਸਾਰਾ ਕੁਝ ਜਿਹੜਾ ਦੁਬਾਰਾ ਦੱਸਿਆ ਗਿਆ ਕੰਟਰੋਲ ਟਾਵਰ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਲੋਕਾਂ ਦੀ ਜਾਨ ਦਾ ਬਚਾਅ ਹੋ ਗਿਆ ਕੋਈ ਕਿਸੇ ਵੀ ਐਸਾ ਜਿਹੜਾ ਨੁਕਸਾਨ ਨਹੀਂ ਹੋਇਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਵੈਦਰ ਦੀ। ਵੈਦਰ ਜਿਹੜਾ ਜੀ ਗਰਮੀ ਆ ਰਹੀ ਇਟਲੀ ਦੇ ਵਿੱਚ ਅਤੇ ਜਿਹੜੀ ਪਹਿਲੀ ਜਿਹੜੀ ਗਰਮੀ ਦੀ ਕਹਿ ਸਕਦੇ ਆਪਾਂ ਉਦਾਤਾ ਜਿਹੜੀ ਹੈ ਉਹ ਆ ਚੁੱਕੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਟੈਂਪਰੇਚਰ ਆ ਆਪਣਾ 30 ਤੋਂ 31 ਡਿਗਰੀ ਤੱਕ ਜਿਹੜਾ ਆ ਚਲੇ ਜਾਣਾ ਆ ਪਰ 21 ਮਈ ਤੋਂ ਜਿਹੜਾ ਟੈਂਪਰੇਚਰ ਜਿਹੜਾ ਚੇਂਜ ਹੋ ਜਾਣਾ ਠੰਡੀਆਂ ਹਵਾਵਾਂ ਜਿਹੜੀਆਂ ਦੁਬਾਰਾ ਫਿਰ ਤੋਂ ਚੱਲਣਗੀਆਂ ਅਤੇ ਠੰਡੀਆਂ ਹਵਾਵਾਂ ਦੇ ਨਾਲ ਬਾਰਿਸ਼ ਪੈਣ ਦੀ ਸੰਭਾਵਨਾ ਜਿਹੜੀ ਹੈ ਅਤੇ ਤੇਜ਼ ਹਵਾਵਾਂ ਜਿਹੜੀਆਂ ਚੱਲ ਸਕਦੀਆਂ। ਤੇਜ਼ ਜਿਹੜੀ ਗਰਮੀ ਹੈ ਇਹ ਗਰਮੀ ਹਲੇ ਆਉਣੀ ਨਹੀਂ ਸੀਗੀ ਜਿੰਨੀ ਹੋ ਰਹੀ ਆ ਕਿਉਂਕਿ ਇਸ ਕਰਕੇ ਆ ਰਹੀ ਕਿਉਂਕਿ ਨੌਰਥ ਅਫਰੀਕਾ ਤੋਂ ਜਿਹੜਾ ਆ ਜੀ ਤੂਫਾਨ ਦੇ ਨਾਲ ਹਵਾਵਾਂ ਜਿਹੜੀਆਂ ਗਰਮ ਆਉਣ ਦੇ ਕਾਰਨ ਇੱਥੇ ਇਟਲੀ ਵਿੱਚ ਜਿਹੜੀ ਹੈ ਗਰਮੀ ਆਈ ਆ ਅਤੇ ਇਹ ਜਿਹੜੀ 21 ਮਈ ਤੱਕ ਹਲੇ ਇੱਦਾਂ ਰਹੇਗਾ ਉਸ ਤੋਂ ਬਾਅਦ 18 ਤੋਂ ਲੈ ਕੇ 21 ਮਈ ਜਿਹੜੀ ਦਿਨ ਜਿਹੜੇ ਬਹੁਤ ਗਰਮ ਲੰਘਣ ਵਾਲੇ ਆ ਅਤੇ ਸਭ ਤੋਂ ਜ਼ਿਆਦਾ ਜਿਹੜੀ ਗਰਮੀ ਆ ਉਹ ਲੰਬਾਰਦੀਆ ਅਮੀਲੀਆ ਰੋਮਾਨੀਆ ਵਿਨੇਤੋ ਤੋਸਕਾਨਾ ਉਂਬਰੀਆ ਲਾਤਸੀਓ ਪੂਲੀਆ ਅਤੇ ਸਰਦੀਨੀਆ ਦੇ ਵਿੱਚ ਜਿਹੜੀ ਆ ਪੈਣ ਵਾਲੀ ਆ 21 ਤੋਂ ਬਾਅਦ ਟੈਂਪਰੇਚਰ ਜਿਹੜਾ ਥੱਲੇ ਚਲੇ ਜਾਣਾ ਦੁਆਰਾ ਅਤੇ 21 ਤਰੀਕ ਤੱਕ ਹਲੇ ਜਿਹੜਾ ਵੈਦਰ ਅਲਰਟ ਜਿਹੜਾ ਆ ਜਾਰੀ ਆ। ਸੋ ਬਾਕੀ ਵੀਰੋ ਇਹ ਸੀਗੀਆਂ ਜੀ ਆਪਣੀਆਂ ਅੱਜ ਦੀਆਂ ਕੁਝ ਨਵੀਆਂ ਅਪਡੇਟਸ ਅਤੇ ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਦੀਆਂ ਅਪਡੇਟ ਦੇ ਨਾਲ ਅਤੇ ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ ਅਤੇ ਬਾਕੀ ਕੋਸ਼ਿਸ਼ ਕਰਾਂਗੇ ਤੁਹਾਡੇ ਵਾਸਤੇ ਜਿਹੜੇ ਕਮੈਂਟ ਤੁਸੀਂ ਸਾਨੂੰ ਕਰ ਦਿਓ ਜੇਕਰ ਤੁਹਾਨੂੰ ਲੋੜ ਹੈ ਕਿਸੇ ਚੀਜ਼ ਦੀ ਅਤੇ ਕੱਲ੍ਹ ਦੇ ਵੀਡੀਓ 'ਤੇ ਤੁਹਾਡੇ ਆਪਾਂ ਰਿਪਲਾਈ ਜਿਹੜਾ ਕਰਾਂਗੇ ਕਮੈਂਟਾਂ ਦਾ ਕਿਸੇ ਨੇ ਵੀ ਜੇਕਰ ਕੋਈ ਆਪਣੀ ਗੱਲ ਪੁੱਛਣੀ ਹੈ ਅਤੇ ਜੇਕਰ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕੱਲ੍ਹ ਦੀ ਜਿਹੜੀ ਵੀਡੀਓ ਉਹਦੇ 'ਤੇ ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਤੁਹਾਡੀ ਰਿਪਲਾਈ ਕਰਨ ਦੀ। ਸੋ ਬਾਕੀ ਅੱਜ ਵਾਸਤੇ ਨਹੀਂ ਹੈ ਜੀ ਤੁਸੀਂ ਵੀਡੀਓ ਦੇਖੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਿਲਦੇ ਹਾਂ ਕੱਲ੍ਹ ਦੀਆਂ ਅਪਡੇਟ ਦੇ ਨਾਲ ਨੈਕਸਟ ਵੀਡੀਓ ਵਿੱਚ ਤਦ ਲਈ ਸਭ ਦਾ ਧੰਨਵਾਦ ਜੀ।